वाणी हमारा है चौथी पातशाही दी है। गुरु साहब जी कितनी निव्रता और प्यार दे नाल फरमा रहे है, रामा हम दासन दास करीजे। राम किसनू क्या है? कई बार अगे भी दस्या कि राम दा ते सानू पता नहीं कि राम किस तरह दा है ते कित्थे है। गुरमुखा ने अपने सतगुरु नाल ही प्यार किया, उन्होंने ही सब कुछ किया जिन्हां पासों उन्होंने फायदा मिलिया। गुरु साहब जी जो फरमा रहे ठीक फरमा रहे है। ऐ राम मैं तेरे पासों कुछ नहीं मंगता, सिर्फ अपने दासां दा दास बना दे। जेड़े तेरे दास ने मेरा प्यार उन्होंने नाल लगा दे, मैं होर कुछ नहीं चाहता। उन्हां दा मकसद की सी? ते जदों तेरे दास तेरे नाल मिलणगे मेरा भी टाइम लग जाएगा, मैं भी दर्शन कर लवांगा। असी दुनिया की मिसाल लै लईए, दुनिया विच असी किसी भी इंसान नूं किसी अवसर नूं ही मिलना है, ते उस नूं असी डायरेक्ट नहीं मिल सकते। उहदे मिलण वास्ते भी सानूं कोई किसी ना किसी बंदे की सपोर्ट चाहिए। मिलने वास्ते असी उहदा रिश्तेदार सज्जन मित्र किसी की ढूंढ पाल करेंगे, तो उहदे नाल जाके असी मिलेंगे। पर बेशक भावें वह मुरझम है, जदों अवसर पास जाता है तो उहदी मदद नाल उहनूं भी कुर्सी मिल जाती है, वह भी कुर्सी ते ही बैठ जाता है। इसे तरह गुरु साहब जी जो बाणी जी फरमा रहे ठीक फरमा रहे, रामा हम दासन दास करीजे। है राम मैनू अपने दासां दा दास बना दे, अपने प्यारियां दे नाल मेरा प्यार जोड़ दे, मैं होर कुछ नहीं चाहुंदा। देखो कितनी निवरता कितना प्यार। असी ते मुरशद दे भी दास नहीं बनते, पर दास किन्हां नूं किया है? जेड़े दास है सी उन्हां दे दास आम नहीं। हाँ रामा हम दासन दास करीजे, रामा हम दासन दास करीजे। जब लग दास होए मन अंतर, साधु तोड़ परीजे। गुरु साहब जी दासां दे दास बनन दा तरीका दस रहे है कि दासां दे दास असी यकदम नहीं बन सकते, इहदे विच भी कुछ टाइम लगता है। हर चीज जितना भी टाइम ठीक लगेगा इतनी चीज चंगी। कहिंदे कि फल जिहड़े है मिठे क्यों हुंदे है? उन्हां दे पक्कण विच कोई टाइम लगता है। जिहड़े फल असी जल्दबाजी नाल तोड़ लैंदे हाँ, बेशक उन्हां नूं अपनी मर्जी नाल असी पका भी लैंदे हाँ, लेकिन उन्हां चों जायका नहीं पैदा हुंदा कि जिहड़ा दरख्त दी डाली दे नाल हुंदा, क्योंकि जिहड़ा उहदा असर मिलना है उहदा रस मिलना है उसनूं, वह रास्ते चला गया वह तो नहीं मिलया। अजे होर वो ताकत पैनी होंगी है, असी उन्हें जल्दी तोड़ लेंगे, जल्दी तोड़ के असी अपनी मर्जी नाल दवाइया ला के उन्होंने पका लेंगे, लेकिन जी होर उस ताकत मिलनी है वह तो नहीं मिल सकती। इस तरह गुरु साहब जी बाणी जी जो फरमा रहे ठीक फरमा रहे है कि भाई दासा के दास बन का एक तरीका है, वह जल्दबाजी का काम नहीं। जब लग श्वास होए मन अंतर, श्वासां दा वायदा है एक दिन दा नहीं, एक दो दिन जां चार दिन जां साल दो साल दे विच तू दास बन जाए तां इह ते गलत है। दासां दा दास बनने वास्ते पूरी जिंदगी दा कोर्स,
पूरी जिंदगी का कोरस है, एक दो दिन का महीने दसा दिन जा साल दो साल का नहीं है। ये किना दी बाणी है? महाराज चौथी पातशाही गुरु रामदास जी की। देखो कितना प्यार है उन्होंने बिच। असी तो अज उठते हैं तो दूसरे दिन दास बन जाते हैं, दूसरे दिन असी अपना समझे कि असी कुछ ना कुछ बन गए है। तो बाणी कहती है सारी जिंदगी ही लगा दे तू, सारी जिंदगी सानू चाहिए साधुआं की संगत, साधुआं का प्यार, तो उन्होंने दसे हुए नियमों से चलना है। तो फिर किधरे किधरे बन जाए तो बन जाए, नहीं तो फिर भी हाली कोई पता नहीं। इस मन का एक महात्मा ने महात्मा के पास एक कंजरी चला गई, उस कंजरी ने पूछा कि महात्मा जी तुसी स्त्रियों को पुरुष हो? महात्मा ने उन्हें जवाब दिता कि तेनों फिर दसांगा। फिर कुदरती किधर गई, पूछा महात्मा जी तुसी स्त्रियों को पुरुष हो? उन्हें क्या फिर दसांगा। फिर कुदरती गई तो अंत समा महात्मा का आ गया सी, पूछा तो महात्मा कहिंदा जी मैं पुरुष हाँ। कंजरी ने कहा कि यही गल तुसी कहनी सी पहला भी, तो मैनू तुसी तरीका ही पाते रहे, पहला क्यों नहीं दसिया? उस महात्मा ने कहा कि मेरे अंदर जिहड़ा मन बड़ा चंटाल है, मैनू इहदा कोई एतबार नहीं कि मैनू पुरुष रहन दिंदा या नहीं। ये हर एक बंदे दे अंदर बैठा हैगा, इसनू हर तरह यह घेर लैंदा है, किसी ने किसी तरीके नाल, किसी मान बड़ियाई विच, किसी होर जवैत विच, किसी कर्म नाल इहनू घेर लैंदा, घेरन की कोशिश करदा। ते महात्मा ने कहा कि मैनू इहदा कोई एतबार नहीं कि यह मैनू पुरश रहन दिंदा या नहीं रहन दिंदा, कि मैं हुण जाने दुनिया तो जा रहा तो मैं पुरश हाँ, मैं इहदा कोई कहना नहीं मनिया। जिहड़े शब्द व्यासी महापुरख होंदे है उन्हां दी लैण कोई होंदी है। महाराज चौथी पातशाही जो बाणी जी फरमारे ठीक फरमारे, जब लग सुआस होए मन अंतर साधु धूड़ पवीजे। कि जब तक रवाई तेरे मन दे अंदर सुआस ने, तू साधुआं दी संगत करदा रहो, उन्हां दे दसे हुए नियमां ते चलदा रहो, उन्हां दे उस शब्द दा आनंद लैंदा रहो। पर सुआसां तक ये साल दो साल का वायदा नहीं है। हाँ जी, जब लग सुआस होए मन अंतर साधु तोड़ पवीजे, शंकर नारद शेष नाग मोन तोड़ साधु की लचीजे। गुरु साहब जी बड़े प्यार दे नाल फरमा रहे कि बड़े बड़े देवते ते बड़ी बड़िया शक्तियां जड़िया ने, वो भी साधु की धूड़ी नूं लोच रहे। धूड़ी शब्द है, धूड़ी कोई सुआह मिट्टी नहीं हैगी, वो शब्द जड़ा उपरों आ रहा है, उसनों उस शब्द नूं बड़े बड़े शक्तियां जड़िया ने वो भी डीग रही ने कि सानू मिले, लेकिन वो मिलन का कोई तरीका है, कोई साधन है। वो गल्लां बातों का मजबूत नहीं कि कोई ज्यादा पढ़ लो तो वो मिल जाओ, ज्यादा इतिहास कर लो वो मिल जाओ, ज्यादा गल्लां बातें कर लो वो मिल जाओ, वो चीज़ होर है। वो तो स्वामी जी महाराज एक सारिया ही मजलसा छड़ा के ते स्वामी जी महाराज फरमाया, तू बैठ अकेला ध्यान कर तो मिले निशानी शब्द की। तू कला बैठ के अंदर ध्यान कर, फिर तेनों कोई ना कोई जरूर शब्द की निशानी मिलेगी। पर कला बैठ, कले बैठना सानू बहुत मुश्किल है। असी गल्लां करनियां होन तो भावें सारी सारी रात बैठे रहिए ते गल्लां करदे रहिए, पर जे सानू कल्यां बैठना पवे ते बहुत मुश्किल। एक महात्मा ने कोई दो काक खोद के दो बंदे सन, वो अपना गुजारा करदे सन। ते महात्मा ने सोचा, लागे किधरे महात्मा की कुठिया सी, महात्मा ने सोचा भी जे
ਇਹ ਘਾਹ ਖੋਦ ਕੇ ਰੋਟੀ ਸਿਰਫ ਖਾਂਦੇ ਹੈ, ਬਸੋਂ ਇਹਨਾਂ ਦਾ ਗੁਜ਼ਾਰਾ ਹੁੰਦਾ ਹੈ। ਅਤੇ ਜੇ ਸਵੇਰੇ ਆ ਜਾਣ ਇੱਥੇ ਭਜਨ ਕਰਨ ਤਾਂ ਰੋਟੀ ਅਸੀਂ ਖਵਾ ਦਿਆਂਗੇ, ਨਾਲ ਇਹਨਾਂ ਨੂੰ ਪੈਸੇ ਵੀ ਦੇ ਦਿਆਂਗੇ। ਸੰਤਾਂ ਦਾ ਮਕਸਦ ਹੁੰਦਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਜੀਵ ਜਿਹੜਾ ਇਹ ਬਚ ਜਾਏ। ਉਹਨਾਂ ਨੂੰ ਬੁਲਾਇਆ, ਭਾਈ ਤੁਸੀਂ ਦੋਵੇਂ ਸਵੇਰੇ ਇੱਥੇ ਆ ਜਾਣਾ ਅਤੇ ਨਾਲ ਤੁਹਾਨੂੰ ਰੋਟੀ ਵੀ ਦੇ ਦਿਆਂਗੇ, ਨਾਲ ਪੈਸੇ ਵੀ ਦੇ ਦਿਆਂਗੇ। ਉਹਨਾਂ ਨੇ ਸੋਚਿਆ ਕਿ ਮਹਾਤਮਾ ਨੇ ਕਿਧਰੇ, ਹੋ ਸਕਦਾ ਹੈ ਕਿ ਆਪਣਾ ਕੁਟੀਆ ਲਪਾਉਣਾ ਲਪਾਉਣਾ ਹੋਏਗਾ, ਕਿਤੇ ਮਿੱਟੀ ਘਾਟਾ ਲਾਉਣਾ ਹੋਏਗਾ। ਦੋਵੇਂ ਆ ਗਏ, ਉਹਨੇ ਇੱਕ ਕਮਰੇ ਵਿੱਚ ਕਿਹਾ ਕਿ ਇੱਥੇ ਬੈਠ ਜਾਓ, ਚੁੱਪ ਕਰਕੇ ਬੈਠ ਜਾਓ, ਤੁਸੀਂ ਕੁਛ ਨਹੀਂ ਕਰਨਾ, ਮੈਂ ਤੁਹਾਡਾ ਰੋਟੀ ਦਾ ਇੰਤਜ਼ਾਮ ਕਰਦਾ ਹਾਂ ਅਤੇ ਸ਼ਾਮ ਦੇ ਵਕਤ ਤੁਸੀਂ ਜਦੋਂ ਜਾਗੋ ਤਾਂ ਪੈਸੇ ਵੀ ਤੁਹਾਨੂੰ ਦੇ ਦਿਆਂਗੇ, ਜਿਤਨੇ ਤੁਸੀਂ ਆਪਣੇ ਘਰ ਖੋਦ ਕੇ ਪੈਸੇ ਵੱਟਦੇ ਹੋ, ਉਹਨੇ ਪੈਸੇ ਵੀ ਤੁਹਾਨੂੰ ਦੇ ਦਿਆਂਗੇ। ਦਸ ਕੁ ਮਿੰਟ ਉਹ ਬੈਠੇ ਅਤੇ ਆਪਸ ਅੰਦਰ ਉਹਨਾਂ ਦੋਨਾਂ ਸਲਾਹ ਕੀਤੀ ਵੀ ਸ਼ਾਮ ਤੇ ਬੜੀ ਛਿਰੇ ਪੈਣੀ ਹੈ ਅਤੇ ਜੇ ਅਸੀਂ ਚੁੱਪ ਚਾਪ ਬਹਿਣਾ ਪਿਆ ਤੇ ਫਿਰ ਤਾਂ ਬੜਾ ਮੁਸ਼ਕਿਲ ਹੈ, ਸਾਡੀ ਦਿਹਾੜੀ ਤੇ ਲੰਘਣੀ ਨਹੀਂ। ਇਹ ਚੰਗੇ ਫਾਹ ਚ ਫਸੇ ਹਾਂ ਅਸੀਂ, ਅਸੀਂ ਬਾਹਰ ਬੜੀ ਸੋਹਣੀਆਂ ਗੱਲਾਂ ਬਾਤਾਂ ਕਰਦੇ ਸੀ, ਗੱਪਾਂ ਮਾਰਦੇ ਸੀ, ਇਹ ਸਾਨੂੰ ਚੰਗਾ ਮਹਾਤਮਾ ਨੇ ਫਾਹ ਚ ਪਾਏ, ਆਪਾਂ ਪੈਸੇ ਵੀ ਨਹੀਂ ਲੈਂਦੇ ਤੇ ਰੋਟੀ ਵੀ ਨਹੀਂ ਖਾਂਦੇ ਤੇ ਚੱਲ ਚੱਲੀਏ। ਮਹਾਤਮਾ ਕਿਤੇ ਅੰਦਰ ਗਿਆ, ਉਹਨਾਂ ਦਾ ਰੋਟੀ ਦਾ ਇੰਤਜ਼ਾਮ ਕਰ ਰਹੇ ਸੀ ਤੇ ਉਹ ਦੋਵੇਂ ਨਿਕਲ ਕੇ ਤੁਰ ਪਏ ਤੇ ਮਹਾਤਮਾ ਨੇ ਕਿਹਾ, ਭਾਈ ਜੀ ਤੁਸੀਂ ਜਾਣਾ ਵੀ ਹੈ ਤੇ ਰੋਟੀ ਤੇ ਖਾ ਜਾਓ, ਨਹੀਂ ਜੀ ਅਸੀਂ ਨਹੀਂ ਰੋਟੀ ਵੀ ਖਾਂਦੇ। ਹਾਂਜੀ ਨਿਕਲ ਕੇ ਤੋਂ ਚੁੱਪ ਕਰਕੇ ਬਹਿਣਾ ਵੀ ਜਿਹੜਾ ਹੈ ਇਹ ਵੀ ਇਹਦੇ ਵਾਸਤੇ ਬੜੀ ਮੁਸ਼ਕਲ ਹੈ। ਚੁੱਪ ਕਰਕੇ ਬਹਿਣਾ ਕੋਈ ਸੌਖੀ ਗੱਲ ਨਹੀਂ, ਅਕਸਰ ਚੁੱਪ ਕਰਕੇ ਬੈਠੇਗਾ ਤਾਂ ਕੁਝ ਕਰੇਗਾ ਨਾ, ਕਿਧਰੇ ਧਿਆਨ ਲਵੇਗਾ। ਜੋ ਸਤਿਗੁਰ ਨੇ ਜੁਗਤੀ ਦਿੱਤੀ ਹੋਵੇ ਕਿ ਥੋੜਾ ਬਹੁਤਾ ਉਸ ਪਾਸੇ ਤੇ ਜਾਏਗਾ, ਇਹ ਬੈਠੇਗਾ ਤਾਂ ਤਾਂ ਨਹੀਂ ਜਾਏਗਾ ਨਾ। ਜੋ ਸਵਾਮੀ ਜੀ ਮਹਾਰਾਜ ਬਾਣੀ ਜੀ ਫਰਮਾਇਆ, ਠੀਕ ਫਰਮਾਇਆ, ਤੂੰ ਬੈਠ ਅਕੇਲਾ ਧਿਆਨ ਕਰ ਤੋ ਮਿਲੇ ਨਿਸ਼ਾਨੀ ਸ਼ਬਦ ਕੀ, ਤੈਨੂੰ ਫਿਰ ਸ਼ਬਦ ਦੀ ਨਿਸ਼ਾਨੀ ਮਿਲੇਗੀ। ਲੇਕਿਨ ਅਸੀਂ ਇਕੱਲੇ ਬੈਠਣਾ ਸਾਡੇ ਵਾਸਤੇ ਬਹੁਤ ਮੁਸ਼ਕਲ ਹੈ, ਪਰ ਜਦ ਤੱਕ ਅਸੀਂ ਬੈਠਦੇ ਨਹੀਂ ਤੇ ਸਾਡਾ ਉਹ ਕੰਮ ਵੀ ਨਹੀਂ ਹੁੰਦਾ। ਕਿਉਂਕਿ ਜੇ ਇਹਨੇ ਤੱਕ ਗੱਲ ਸੁਣਾ, ਇਹਨਾਂ ਨੂੰ ਬਾਹਰ ਲੈ ਕੇ ਉਹ ਉੱਥੇ ਬੈਠਾ, ਤੂੰ ਬਰਾਂਡੇ ਦੇ ਵਿੱਚ, ਤੂੰ ਬਾਕੀ ਵਾਲੇ ਨੂੰ ਕਿਉਂ ਛੱਡਦਾ ਹੈ, ਇਹਨੇ ਬਹਿਣਾ ਥੋੜ੍ਹਾ ਹੈਗਾ, ਦੂਜੇ ਨੂੰ ਵੀ ਲੈ ਜਾ ਤੂੰ ਬਰਾਂਡੇ 'ਚ ਪਾ ਲੈਣਾ। ਹਾਂਜੀ ਸ਼ੰਕਰ ਨਾਰਦ ਸ਼ੇਖ ਨਾਗ ਮੋਨ ਸੂਰੇ ਸਾਧੂ ਕੀ ਲਚੀ ਜੇ ਪਵਨ ਪਵਨ ਪਵਿਤ ਹੋਏ ਸਾਬ ਜਾ ਸਾਧੂ ਚਰਨ ਤਰੀ ਜੇ। ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ, ਪਵਨ ਪਵਨ ਪਵਿੱਤਰ ਹੋਏ ਸਭ ਜਹਾਂ ਸਾਧੂ ਚਰਨ ਧਰੀਏ। ਇਹ ਸਾਧੂ ਵਾਸਤੇ ਕਿਹਾ ਹੈ, ਆ ਸਾਧੂ ਵਾਸਤੇ ਨਹੀਂ, ਜਿਹੜਾ ਸਾਧੂ ਹੈ ਜਿਸ ਨੇ ਆਪਣੇ ਮਨ ਦੀ ਸਾਧਨਾ ਕੀਤੀ ਹੈ ਉਹਨਾਂ ਦੇ ਬਾਰੇ ਕਹਿ ਰਿਹਾ। ਉਹ ਜਿੱਥੇ ਵੀ ਆਪਣੇ ਚਰਨ ਰੱਖਣਗੇ ਉਹ ਭੂਮੀ ਪਵਿੱਤਰ ਹੋ ਜਾਏਗੀ, ਉਹ ਦੇਸ਼ ਪਵਿੱਤਰ ਹੋ ਜਾਏਗਾ, ਉਹ ਘਰ ਪਵਿੱਤਰ ਹੋ ਜਾਏਗਾ, ਕਿਉਂਕਿ ਉਹਨਾਂ ਦੇ ਚਰਨਾਂ ਦੇ ਵਿੱਚ ਕੋਈ ਤਸੀਰ ਹੈ, ਕੋਈ ਤਾਕਤ ਹੈ। ਕਈ ਵਾਰ ਇਹ ਦੱਸਿਆ ਹੈ ਕਿ ਜਿਸ ਦੇਸ਼ ਨੂੰ ਸਾਡੇ ਬਹੁਤ ਬੜੇ ਸਮਝਦਾਰਾਂ ਨੇ ਲਿੰਗਿਆ ਕਿ ਇਸ ਦੇਸ਼ ਇਸ ਭੂਮੀ ਦੇ ਵਿੱਚ ਜੋ ਕੋਈ ਮਰੇਗਾ ਤੇ ਉਸ ਦੀ ਕਲਿਆਣ ਨਹੀਂ ਹੋਏਗੀ। ਕਬੀਰ ਸਾਹਿਬ ਜੀ ਮਹਾਰਾਜ ਉਸ ਦੇਸ਼ ਵਿੱਚ ਰਹੇ ਜਿਸ ਨੂੰ ਅਡੰਬਾ ਕਰਕੇ ਕਿਹਾ ਔਰ ਮਗਹਰ ਵੀ ਕਿਹਾ ਜਾਂਦਾ ਹੈ। ਕਬੀਰ ਸਾਹਿਬ ਜੀ ਜਾ ਕੇ ਭਜਨ ਕੀਤਾ ਤੇ ਆਸਤੇ ਆਸਤੇ ਉਹਨਾਂ ਦੇ ਸ਼ਰਧਾਲੂ ਵੀ ਉਹਨਾਂ ਦੇ ਪਾਸ ਪਹੁੰਚ ਗਏ, ਉੱਥੇ ਕਲੋਨੀਆਂ ਬਣ ਗਈਆਂ, ਵਸਦੀਆਂ ਹੋ ਗਈਆਂ, ਸ਼ਹਿਰ ਵੱਸ ਗਏ। ਤੇ ਕਬੀਰ ਸਾਹਿਬ ਨੇ ਬਾਣੀ ਚ ਫਰਮਾਇਆ ਕਿ ਮੈਨੂੰ ਕੋਈ ਫਰਕ ਨਹੀਂ ਪਿਆ, ਜੈਸਾ ਕਾਂਸ਼ੀ ਵਿੱਚ ਵੈਸਾ ਹੀ ਹੈ, ਮੈਨੂੰ ਕੋਈ ਫਰਕ ਨਹੀਂ ਪਿਆ ਕਿ ਉਸ ਭੂਮੀ ਨੂੰ ਕਬੀਰ ਸਾਹਿਬ ਜੀ ਮਹਾਰਾਜ ਲਾ ਰਿਹਾ। ਇਹ ਠੀਕ ਹੈ ਕਿ ਸਾਨੂੰ ਪੂਰਾ ਵਿਸ਼ਵਾਸ ਹੈ, ਤਜਰਬਾ ਹੈ ਕਿ ਜਿਹੜੇ ਸ਼ਬਦ ਵਿਆਸੀ ਸਾਧੂ ਨੇ ਠੀਕ ਉਹਨਾਂ ਜਿੱਥੇ ਚਰਨ ਰੱਖਿਆ ਹੈ ਉੱਥੇ ਰੌਣਕਾਂ ਬਣ ਜਾਂਦੀਆਂ, ਉਹ ਜਗ੍ਹਾ ਜਿਹੜੀ ਹੈ ਪਵਿੱਤਰ ਹੋ ਜਾਂਦੀ ਹੈ। ਕਿਉਂ
ਉਹਨਾਂ ਦੀ ਕਮਾਈ, ਉਹਨਾਂ ਦੇ ਚਰਨ ਸਿਰਫ ਸਾਡੇ ਚਰਨ ਵਰਗੇ ਨਹੀਂ ਹੈਗੇ, ਉਹਨਾਂ ਇਹਨਾਂ ਚਰਨਾਂ ਦੇ ਨਾਲ ਮਿਹਨਤ ਕੀਤੀ, ਉਹਨਾਂ ਚਰਨਾਂ ਵਿੱਚ ਕੋਈ ਸ਼ਕਤੀ ਪੈਦਾ ਹੋਈ ਹੈ। ਸਾਡੇ ਚਰਨ ਤੇ ਉਹਦਾਂ ਦੇ ਹੀ ਹੈ, ਨਿੰਦਿਆ ਸਤੁਤੀ ਵਾਲੇ ਹੀ ਹੈ। ਉਹਨਾਂ ਦਿਨ ਰਾਤ ਸ਼ਬਦ ਦੀ ਕਮਾਈ ਕੀਤੀ ਹੈ, ਉਹਨਾਂ ਦੇ ਸਰੀਰ ਦੇ ਵਿੱਚ ਉਹ ਸ਼ਕਤੀ, ਉਹ ਤਾਕਤ ਜਿਹੜੀ ਸੀ ਸੱਤ ਵਸਤੂ ਉਹ ਤਮਾਮ ਰੋਮ ਰੋਮ ਦੇ ਵਿੱਚ ਮਿਕਸ ਹੋ ਗਏ। ਉਹ ਜਿੱਥੇ ਵੀ ਚਰਨ ਧਰਨਗੇ, ਉਹ ਵਾਕਿਆ ਹੀ ਉਹ ਭੂਮੀ, ਉਹ ਦੇਸ਼, ਉਹ ਘਰ ਪਵਿੱਤਰ ਹੋ ਜਾਏਗਾ। ਹਾਂਜੀ ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ, ਹੁਣ ਇਹ ਸਾਰੀਆਂ ਗਲਤੀਆਂ ਸਾਡੇ ਵਿੱਚ ਨੇ, ਸਾਰੇ ਨੁਕਸ ਜਿਹੜੇ ਗੁਰੂ ਸਾਹਿਬ ਜੀ ਫਰਮਾ ਰਹੇ ਹੈ, ਇਹ ਹੈ ਪਾਪ ਸਾਡੇ ਵਿੱਚ ਨੇ। ਸਾਡੇ ਵਿੱਚ ਅਹੰਕਾਰ ਮਾਨ ਵੀ ਹੈ, ਸਾਡੇ ਵਿੱਚ ਜਾਤਾਂ ਪਾਤਾਂ ਵੀ ਹੈਗੀਆਂ, ਸਾਡੇ ਵਿੱਚ ਬੜੇ ਛੋਟੇ ਵੀ ਹੈ, ਕਈ ਕੁਛ ਸਾਡੇ ਵਿੱਚ ਵੜਿਆ ਹੈਗਾ। ਗੁਰੂ ਸਾਹਿਬ ਜੀ ਫਰਮਾ ਰਹੇ ਤਜ ਅਹੰਕਾਰ ਤੇ ਮਾਨ, ਕਿ ਆ ਸਾਧੂ ਦੇ ਪਾਸ ਜਦ ਤੱਕ ਤੂੰ ਹੰਕਾਰ ਤੇ ਮਾਣ ਨਹੀਂ ਤਜਦਾ, ਭਾਈ ਤੂੰ ਕੋਈ ਵੀ ਫਾਇਦਾ ਨਹੀਂ ਲੈ ਸਕਦਾ। ਕਿ ਜਦੋਂ ਵੀ ਸਿੱਖ ਨੂੰ ਸਤਿਗੁਰ ਦੇ ਪਾਸ ਜਾਣਾ ਹੁੰਦਾ ਹੈ, ਤੇ ਉਸਨੂੰ ਆਪਣੀ ਹਸਤੀ ਨੂੰ ਛੱਡਣਾ ਹੀ ਪੈਂਦਾ। ਉਹ ਆਪਣੀ ਹਸਤੀ ਨੂੰ ਛੱਡ ਦੇ, ਬਿਲਕੁਲ ਮੁਕਾ ਦੇਵੇ, ਖਤਮ ਕਰ ਦੇਵੇ। ਬਾਬਾ ਜੀ ਨੇ ਹਜ਼ੂਰ ਮਹਾਰਾਜ ਬਾਬਾ ਸੌਣ ਸਿੰਘ ਨੂੰ ਕਿਹਾ, ਆਈ ਐਮ ਨਥਿੰਗ, ਅੰਗਰੇਜ਼ੀ ਚ ਉਹਨਾਂ ਨੇ ਕਿਹਾ ਕਿ ਤੂੰ ਕੁਝ ਵੀ ਨਹੀਂ ਸਮਝ ਆਪਣੇ ਆਪ ਨੂੰ, ਤੂੰ ਸਮਝੀ ਨਾ ਕਿ ਮੈਂ ਕੁਝ ਹੈਗਾ। ਦੇਖੋ ਏਡੀ ਵੱਡੀ ਹਸਤੀ, ਏਡੀ ਵੱਡੀ ਤਾਕਤ ਹੈ ਜੀ, ਤੇ ਮੁਰਸ਼ਦ ਨੇ ਕਿਹਾ ਕਿ ਤੂੰ ਸਮਝ ਹੀ ਕੁਝ ਨਹੀਂ ਸੀ, ਅਸੀਂ ਜਿਹੜੇ ਕੁਝ ਵੀ ਨਹੀਂ, ਅਸੀਂ ਇਹ ਵੀ ਕੱਖ ਨਹੀਂ, ਤੇ ਅਸੀਂ ਆਪਣੇ ਆਪ ਨੂੰ ਬੜੇ ਸਮਝਦੇ ਹੈਗੇ ਹੈਂਜੀ, ਅਸੀਂ ਆਪਣੇ ਆਪ ਨੂੰ ਬਹੁਤ ਵੱਡਾ ਸਮਝਦੇ ਹਾਂ, ਹਾਲੇ ਹੈ ਵੀ ਕੁਛ ਨਹੀਂ ਅਸੀਂ, ਅਸੀਂ ਰੁਪਈਏ ਚੋਂ ਪੈਸਾ ਵੀ ਨਹੀਂ ਹੈ ਉਹਨਾਂ ਦੇ ਮੁਕਾਬਲੇ, ਜਾਂ ਉਹਨਾਂ ਦੀ ਕਰਨੀ, ਜਾਂ ਉਹਨਾਂ ਦੀ ਮਿਹਨਤ ਜਿਹੜੀ ਹੈ ਹੈਂਜੀ, ਉਹਦੇ ਹਿਸਾਬ ਅਸੀਂ ਲਾਇਆ ਜਾਵੇ, ਤੇ ਮੇਰਾ ਖਿਆਲ ਹੈ ਕਿ ਅਸੀਂ ਰੁਪਈਏ ਚੋਂ ਪੈਸਾ ਵੀ ਨਹੀਂ ਹੋ ਸਕਦੇ। ਔਰ ਏਡੀ ਵੱਡੀਆਂ ਸ਼ਕਤੀਆਂ ਨੂੰ ਵੀ ਮੁਰਸ਼ਦ ਨੇ ਕਿਹਾ ਕਿ ਤੁਸੀਂ ਆਪਣੇ ਆਪ ਨੂੰ ਕੁਝ ਨਾ ਸਮਝੋ, ਜੇ ਕੁਝ ਸਮਝੋਗੇ ਤਾਂ ਫਿਰ ਤੁਸੀਂ ਲੈ ਵੀ ਕੁਛ ਨਹੀਂ ਸਕਦੇ। ਜਦੋਂ ਤੁਸੀਂ ਮੰਗਤ, ਹੁਣ ਕਿਸੇ ਦੇ ਘਰ ਜਾ ਕੇ ਜਾਕੜੇ ਤੇ ਮੰਗਤ ਕੀ ਲੈ ਸਕਦਾ, ਜਦੋਂ ਮੰਗਣੀ ਗਿਆ ਹੈ ਕਿਸੇ ਦੇ ਘਰ, ਤੇ ਜੇ ਕਿਸੇ ਘਰ ਜਾ ਕੇ ਉਹ ਆਪਣੀ ਚੌਧਰ ਦੱਸਦਾ ਹੈ, ਤੇ ਉਹ ਆਕੜਦਾ ਹੈ, ਮਾਣ ਕਰਦਾ, ਤੇ ਉਹ ਕੀ ਲਏਗਾ, ਤੇ ਉਹਨੂੰ ਬਰਤਨ ਪਾਏਗਾ ਕੋਈ। ਉਹ ਨਿਵਰਤਾ ਦੇ ਨਾਲ ਮੰਗਦਾ ਹੈ, ਪਿਆਰ ਦੇ ਨਾਲ, ਚਾਹੇ ਉਸਨੂੰ ਤੁਸੀਂ ਧੱਕੇ ਵੀ ਮਾਰੋ, ਤੁਸੀਂ ਵੱਧ ਘੱਟ ਗੱਲਾਂ ਵੀ ਕਰੋ, ਤਦ ਵੀ ਉਹ ਗੁੱਸਾ ਨਹੀਂ ਕਰਦਾ। ਸਵਾਮੀ ਜੀ ਮਹਾਰਾਜ ਲਿਖਿਆ ਹੈ ਇਹਦੇ ਬਾਰੇ ਕਿ ਤੂੰ ਜ਼ਿਆਦਾ ਤਾਂ ਨਹੀਂ, ਲੇਕਿਨ ਮੰਗਤ ਕੋਲੋਂ ਸਬਕ ਲੈ ਲੈ, ਮੰਗਤ ਵਰਗਾ ਹੀ ਬਣ ਜਾ। ਦੇਖੋ ਮੰਗਤ ਜਿਹੜਾ ਹੈ ਉਹ ਘਰ ਜਾਂਦਾ ਹੈ, ਉੱਥੋਂ ਬਰਤਨ ਨਹੀਂ ਪੈਂਦਾ, ਤੋ ਚਲਾ ਜਾਂਦਾ, ਫਿਰ ਗੁੱਸਾ ਨਹੀਂ ਕਰਦਾ, ਦੂਜੇ ਦਿਨ ਫਿਰ ਆ ਜਾਂਦਾ। ਜੇ ਫਿਰ ਵੀ ਬਰਤਨ ਨਹੀਂ ਪੈਂਦਾ, ਫਿਰ ਵੀ ਉਹ ਗੁੱਸਾ ਨਹੀਂ ਕਰਦਾ, ਤੇ ਤੀਜੇ ਦਿਨ ਫਿਰ ਆ ਜਾਂਦਾ। ਸਵਾਮੀ ਜੀ ਮਹਾਰਾਜ ਬਾਣੀ ਫਰਮਾਇਆ ਕਿ ਤੂੰ ਮੰਗਤ ਕੋਲੋਂ ਸਬਕ ਲੈ ਲੈ, ਦੇਖ ਮੰਗਤ ਦੀ ਹਾਲਤ ਕਿਹਦੀ, ਕਿੰਨੀ ਨਿਬਰਤਾ, ਕਿਤਨਾ ਪਿਆਰ ਉਹਦੇ ਵਿੱਚ, ਤੇ ਤੂੰ ਆਪਣਾ ਹਿਸਾਬ ਕਿਤਾਬ ਲਾ ਲੈ ਕਿ ਤੇਰੇ ਵਿੱਚ ਕੀ ਹੈ, ਤੂੰ ਕਿਸ ਤਰ੍ਹਾਂ ਦਾ ਹੈ। ਹਾਂਜੀ ਸਭ ਤਜੀ ਮਿਲ ਸਾਧੂ ਸੰਗ ਰਹੀ ਜੈ ਧਰਮ ਰਾਏ ਕੀ ਕਾਨ ਚਕਾਵੇ ਦੇਖ ਡੁੱਬਦਾ ਸਾਧ ਕੜੀ ਜੈ। ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਕਿ ਸਤਿਗੁਰ ਦੇਖ ਤੇਰੇ ਤੇ ਕਿਤਨੀ ਮਿਹਰਬਾਨੀ ਕਰੇਗਾ ਕਿ ਧਰਮ ਰਾਜ ਦੀ ਕਾਨ ਮੁਕਾ ਦੇਗਾ। ਕਾਨ ਕਿਸ ਨੂੰ ਕਿਹਾ ਜਾਂਦਾ ਹੈ? ਕਾਨ ਉਸ ਨੂੰ ਕਿਹਾ ਜਾਂਦਾ ਜੋ ਬਾਰੋਂ ਬਾਰ ਕੰਮ ਕੀਤਾ ਜਾਏ, ਜੋ ਜਿਸ ਕੰਮ ਨੂੰ ਅਸੀਂ ਬਾਰੋਂ ਬਾਰ ਕਰਦੇ ਹਾਂ ਉਹਨੂੰ ਕਾਨ ਕਿਹਾ ਜਾਂਦਾ ਹੈ।
ਜਿਸ ਤਰ੍ਹਾਂ ਕੋਈ ਕਿਸੇ ਦੇ ਘਰ ਮ੍ਰਿਤੂ ਹੋ ਜਾਂਦੀ ਹੈ ਕਿਸੇ ਦੀ, ਤੇ ਕੋਈ ਅੱਜ ਆ ਜਾਂਦਾ ਅਫਸੋਸ ਕਰਨ ਵਾਸਤੇ, ਕੋਈ ਕੱਲ੍ਹ ਆ ਜਾਂਦਾ, ਕੋਈ ਪਰਸੋਂ ਆ ਜਾਂਦੇ, ਅਸੀਂ ਤੁਰੇ ਹੀ ਰਹਿੰਦੇ ਹੈ। ਉਹਨੂੰ ਕਹਿੰਦੇ ਕਾਣ। ਸਾਡਾ ਵੀ ਇਹੀ ਹਿਸਾਬ ਹੈ, ਅਸੀਂ ਇੱਕ ਜਨਮ ਚੋਂ ਨਿਕਲਦੇ ਹਾਂ, ਦੂਸਰੇ ਜਨਮ ਚਲੇ ਜਾਂਦੇ ਹਾਂ, ਉਸ ਜਨਮ ਚੋਂ ਫਿਰ ਤੀਸਰੇ ਜਨਮ ਵਿੱਚ, ਤੇ ਧਰਮ ਰਾਜ ਦੇ ਸਾਨੂੰ ਹਮੇਸ਼ਾ ਹੀ ਪੇਸ਼ ਹੋਣਾ ਪੈਂਦਾ, ਹਿਸਾਬ ਕਿਤਾਬ ਦੇਣਾ ਪੈਂਦਾ। ਗੁਰੂ ਸਾਹਿਬ ਜੀ ਫਰਮਾਉਂਦੇ ਹੈ ਕਿ ਧਰਮ ਰਾਜ ਦੀ ਕਾਣ ਜਿਹੜੀ ਹੈ ਮੁੱਕ ਜਾਏਗੀ, ਖਤਮ ਕਰ ਦੇਗਾ ਸਾਸਤਰ, ਔਰ ਤੇਰੀ ਵਿਖਿਆ, ਇਹ ਸੰਸਾਰ ਵਿਖਿਆ ਦਰਿਆ ਲਵਲਾ ਚੱਲ ਰਿਹਾ ਹੈ, ਸਾਡੀ ਇਹ ਕਿਸ਼ਤੀ ਇਹਦੇ ਵਿੱਚ ਡੁੱਬ ਰਹੀ ਹੈ। ਗੁਰੂ ਸਾਹਿਬ ਜੀ ਫਰਮਾਉਂਦੇ ਇਸ ਸੰਸਾਰ ਵਿਖਿਆ ਦੇ ਦਰਿਆ ਵਿੱਚੋਂ ਤੇਰੀ ਕਿਸ਼ਤੀ ਸਤਿਗੁਰ ਪਾਰ ਕਰ ਦੇਗਾ। ਧਰਮ ਰਾਜ ਕੀ ਕਾਣ ਜਗਾਵੇ, ਦੇਖ ਡੁੱਬਦਾ ਕਾਡ ਕੜੀਜੇ, ਪਰਮ ਸੁਖੇ ਬੋਇ ਬਸੋਕ ਕਹੀਏ, ਮਿਲ ਸਾਧੂ ਸਾਂਗ ਹਰੀਜੇ। ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ। ਉਪ ਸੁੱਖ ਕਿਸ ਨੂੰ ਕਿਹਾ ਜਾਂਦਾ ਹੈ? ਆਮ ਜ਼ਿਮੀਦਾਰਾਂ ਨੂੰ ਪਤਾ ਹੈ, ਉਹਨਾਂ ਦੇ ਖੇਤਾਂ ਵਿੱਚ ਕਈ ਐਸੇ ਦਰਖਤ ਹੁੰਦੇ ਹੈ ਕਿ ਜਿਹੜੇ ਦਰਖਤ ਕੁਝ ਸੁੱਕੇ ਹੁੰਦੇ ਹੈ ਤੇ ਕੁਝ ਹਰੇ ਹੁੰਦੇ ਹੈ। ਹੁਣ ਅਸੀਂ ਇਹ ਤਜਰਬਾ ਕਰਨਾ ਹੈ ਕਿ ਸੁੱਕੇ ਕਿਉਂ ਤੇ ਹਰੇ ਕਿਉਂ, ਇੱਕੋ ਹੀ ਦਰਖਤ ਹੈ ਤੇ ਉਹ ਕਿਉਂ ਸੁੱਕ ਗਿਆ ਤੇ ਹਰਾ ਕਿਉਂ ਹੈ, ਸਾਨੂੰ ਇਹ ਸਮਝ ਨਹੀਂ। ਇੱਕ ਜਿਸ ਤਰ੍ਹਾਂ ਸਾਡੇ ਸਰੀਰ ਦੀਆਂ ਹੱਡੀਆਂ ਤੇ ਹੱਡੀਆਂ ਦੇ ਨਾਲ ਨਾੜਾਂ ਦੇ ਜੁਆਇੰਟ ਕੀਤਾ ਹੈ, ਤੇ ਹਰ ਇੱਕ ਨਾੜ ਹੱਡੀ ਦੇ ਨਾਲ ਜੁੜੀ ਹੈ, ਤੇ ਉਹਦੀਆਂ ਸਪਲਾਈਆਂ ਅੱਗੇ ਹੋ ਰਹੀਆਂ, ਵੱਡੀਆਂ ਤੋਂ ਛੋਟੀਆਂ, ਛੋਟੀਆਂ ਤੋਂ ਹੋਰ ਛੋਟੀਆਂ, ਉਹਨਾਂ ਤੋਂ ਹੋਰ ਛੋਟੀਆਂ, ਤੇ ਹਰ ਇੱਕ ਸਰੀਰ ਦੇ ਹਿੱਸੇ ਵਿੱਚ ਸਾਡੀ ਉਹ ਸਪਲਾਈ ਹੁੰਦੀ ਹੈ। ਤੇ ਜਿਸ ਨਾੜ ਨੂੰ ਸਾਡਾ ਸਰੀਰ ਵੀ ਇਸੇ ਤਰ੍ਹਾਂ, ਜਿਸ ਪਾਸੇ ਨੂੰ ਕੋਈ ਬਿਮਾਰੀ ਲੱਗ ਜਾਂਦੀ ਹੈ ਕੋਈ ਚੀਜ਼ ਹੈ, ਤੇ ਉਹ ਪਾਸਾ ਜਿਹੜਾ ਹੈ ਉਹਨੂੰ ਉਹਦੀ ਖੁਰਾਕ ਜਿਹੜੀ ਹੈ ਉਹ ਖਾਧੀ ਜਾਂਦੀ ਹੈ, ਖੂਨ ਸਰਕਲ ਨਹੀਂ ਕਰਦਾ, ਤੇ ਉਹ ਪਾਸਾ ਸਾਡਾ ਵੀ ਮਾਰਿਆ ਜਾਂਦਾ ਹੈ। ਇਸੇ ਤਰ੍ਹਾਂ ਦਰਖਤ ਜਿਹੜੇ ਹੈ ਉਹਨਾਂ ਨੂੰ ਵੀ ਬਿਮਾਰੀ ਲੱਗਦੀ ਹੈ, ਉਹਨਾਂ ਨੂੰ ਵੀ ਬਿਮਾਰੀ ਲੱਗ ਜਾਂਦੀ ਹੈ। ਜਿਸ ਪਾਸੇ 'ਤੇ ਬਿਮਾਰੀ ਲੱਗ ਗਈ, ਜਿਹੜਾ ਹਿੱਸਾ ਉਹ ਜਿਹੜੀ ਨਾੜ ਕੋਈ ਜਿਸ ਪਾਸੇ ਨੂੰ ਚਲਾ ਗਈ, ਬਸ ਸੁੱਕਣਾ ਸ਼ੁਰੂ ਹੋਈ ਹੈ। ਇਸੇ ਤਰ੍ਹਾਂ ਸਾਡਾ ਵੀ ਸਰੀਰ ਹੈ, ਇਨਸਾਨ ਜਿਹੜੇ ਅਸੀਂ ਵੀ ਇਸੇ ਤਰ੍ਹਾਂ ਹੀ ਹਾਂ। ਜੇ ਇੱਕ ਬਾਂਹ ਵੱਲ ਸਾਡੇ ਕੋਈ ਨੁਕਸ ਚਲਾ ਜਾਂਦਾ ਤਾਂ ਬਾਂਹ ਖੜੀ ਹੋ ਜਾਂਦੀ ਹੈ, ਦਰਦ ਹੋਣਾ ਸ਼ੁਰੂ ਹੋ ਜਾਂਦੀ ਹੈ। ਜੇ ਲੱਤ ਵੱਲ ਚਲਾ ਜਾਂਦੀ ਉਹ ਲੱਤ ਹੋ ਜਾਂਦੀ ਹੈ, ਜੇ ਸਿਰ ਵੱਲ ਚਲਾ ਜਾਂਦਾ ਉਹ ਸਿਰ ਦਰਦ ਹੋਣਾ ਸ਼ੁਰੂ ਹੋ ਜਾਂਦੀ ਹੈ। ਜਾਣੇ ਇਹ ਸਾਡੇ ਸਰੀਰ ਦਾ ਵੀ ਹਿੱਸਾ ਇਸੇ ਤਰ੍ਹਾਂ। ਗੁਰੂ ਸਾਹਿਬ ਜੀ ਫਰਮਾ ਰਹੇ ਹੈ, ਉਪਸੁੱਖ ਉਸ ਦਰਖਤ ਨੂੰ ਕਿਹਾ ਜਾਂਦਾ ਹੈ ਜਿਹੜਾ ਅੱਧਾ ਸੁੱਕਾ ਅੱਧਾ ਹਰਿਆ, ਉਹਨੂੰ ਅੰਦਰ ਬਿਮਾਰੀ ਲੱਗ ਜਾਂਦੀ ਹੈ, ਔਰ ਉਸ ਦਰਖਤ ਦਾ ਰਸ ਜਿਹੜਾ ਹੈ ਉਹ ਖਾਧਾ ਜਾਂਦਾ, ਔਰ ਉਹਦੇ ਵਿੱਚ ਜਿਹੜੀ ਤਾਕਤ ਪੈਦਾ ਹੋਣੀ ਹੈ ਉਹ ਤਾਕਤ ਪੈਦਾ ਨਹੀਂ ਹੁੰਦੀ, ਕਿਉਂ ਉਹਦੇ 'ਚ ਉਹ ਕੀੜਾ ਲੱਗ ਗਿਆ, ਉਸਨੇ ਉਹਦਾ ਰਸ ਖਾ ਲਿਆ। ਅਤੇ ਆਮ ਸਿਆਣੇ ਬੰਦੇ ਜਿਹੜੇ ਹੈ ਉਸ ਲੱਕੜੀ ਨੂੰ ਕਿਸੇ ਚੰਗੀ ਜਗ੍ਹਾ 'ਤੇ ਵਰਤਦੇ ਨਹੀਂ, ਕਿਉਂਕਿ ਵਰਤਣ ਜੋਗੀ ਰਹਿੰਦੀ ਨਹੀਂ। ਇਸੇ ਤਰ੍ਹਾਂ ਸਾਡਾ ਇਨਸਾਨਾਂ ਦਾ ਹਿਸਾਬ ਹੈ ਕਿ ਸਾਨੂੰ ਇਨਸਾਨਾਂ ਨੂੰ ਵੀ ਬਿਮਾਰੀਆਂ ਲੱਗੀਆਂ ਨੇ। ਸਾਨੂੰ ਬਿਮਾਰੀਆਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਮਨ ਮਾਇਆ, ਉਮੇ ਮਮਤਾ, ਰਜੋ ਗੁਣ, ਤਮੋ ਗੁਣ, ਸਤੋ ਗੁਣ, ਇਹ ਸਾਰੀਆਂ ਸਾਨੂੰ ਬਿਮਾਰੀਆਂ ਲੱਗੀਆਂ ਨੇ। ਇਹਦੇ ਨਾਲ ਅਸੀਂ ਵੀ ਡਾਊਨ ਹੋ ਗਏ, ਜਿਸ ਜਿਸ ਪਾਸੇ ਬਿਮਾਰੀ ਪੈ ਗਈ ਉਹ ਪਾਸਾ ਲੈ ਗਏ। ਗੁਰੂ ਸਾਹਿਬ ਜੀ ਫਰਮਾਉਂਦੇ ਕਿ ਆ ਸਾਧੂਆਂ ਦੀ ਸੰਗਤ, ਆ ਸਾਧੂਆਂ ਦੀ ਸੰਗਤ ਵਿੱਚ ਆ ਜਾ, ਤੂੰ ਹਰਾ ਹੋ ਜਾਏਗਾ। ਤੈਨੂੰ ਉਹ ਕੋਈ ਐਸਾ ਤਰੀਕਾ ਦੱਸ ਦੇਣਗੇ, ਐਸੀ ਦਵਾਈ ਦੇ ਦੇਣਗੇ, ਤੂੰ ਸੁੱਕਾ ਵੀ ਹਰਾ ਹੋ ਜਾਏਗਾ। ਇਹ ਆਮ ਹਿਸਟਰੀ ਹੈ ਕਿ ਕਈ ਕਿਤਾਬਾਂ ਦੇ ਵਿੱਚ ਤੁਸੀਂ ਪੜ੍ਹਿਆ ਹੋਏਗਾ ਕਿ ਪੂਰਨ ਜਦੋਂ ਆਪਣੇ ਸ਼ਹਿਰ ਵਿੱਚ ਆਇਆ ਸੀ ਤੇ ਉਹ ਬਾਗ ਜਿਹੜਾ ਸੀ ਉਹਨਾਂ ਦਾ, ਉਹ ਬਾਗ ਸੁੱਕਾ ਸੀ ਜਿੱਥੇ ਆ ਕੇ ਉਸਨੇ ਡੇਰਾ ਲਾਇਆ। ਬਾਗ ਸੁੱਕਾ ਸੀ ਤੇ ਜਦੋਂ ਉਸਨੇ ਪਾਣੀ ਉਹਨਾਂ ਤੇ ਛਣਕਾਇਆ ਸਾਰਿਆਂ ਦਰਖਤਾਂ ਦੇ ਉੱਤੇ, ਤੇ ਸਾਰੇ ਹਰੇ ਹੋ ਗਏ, ਉਹ ਸਾਰੇ ਹਰੇ ਹੋ ਗਏ ਸੀ। ਹੁਣ ਉੱਥੇ ਸ਼ਹਿਰ 'ਚ ਹੋਰ ਵੀ ਤੇ ਲੋਕੀ ਰਹਿੰਦੇ ਸੀ, ਉਹਨਾਂ ਆਖੇ ਕਿਉਂ ਨਹੀਂ ਹਰਿਆ ਹੋਇਆ ਬਾਗ, ਮਾਲੀ ਵੀ ਪਾਣੀ ਦਿੰਦੇ ਹੋਣਗੇ, ਤੇ ਪੂਰਨ ਦੇ ਆਖੇ ਕਿਉਂ ਹੋਇਆ, ਪੂਰਨ ਜਤੀ ਸਤੀ ਸੀ, ਉਹ 12 ਸਾਲ ਖੂਹ ਦੇ ਵਿੱਚ ਰਹੇ, ਹੱਥ ਪੈਰ ਕੱਟੇ ਸੀ ਉਸਦੇ,
ਜੇ ਭੋਰੇ ਵਿੱਚ ਜਦੋਂ ਪਰਿਆ ਪਲਿਆ ਤਦ ਵੀ ਜਪ ਸਾਧ ਵਿੱਚ ਰਿਹਾ ਤੇ ਉਹਦੀ ਮਾਤਾ ਨੇ ਹੀ ਉਸ ਨੂੰ ਫਤਵਾ ਲਗਾਇਆ ਸੀ ਝੂਠਾ ਤੇ ਉਹਦੇ ਹੱਥ ਪੈਰ ਵਢਾਏ ਸੀ ਤੇ ਜਦੋਂ ਉਹਨੂੰ ਕੱਢਿਆ ਗੋਰਖਨਾਥ ਨੇ ਕੱਢਿਆ ਸੀ ਬਾਹਰ ਤੇ ਉਹ ਜਪ ਸਾਧ ਜਿਹੜਾ ਹੈ ਸੀ ਉਹ ਤਾਂ ਹੈ ਹੀ ਸੀ ਜਦੋਂ ਬਾਗ ਵਿੱਚ ਆਏ ਤੇ ਪਾਣੀ ਰੌਂਕਿਆ ਜਦੋਂ ਦਰਖਤਾਂ ਦੇ ਔਰ ਅੰਬਾਂ ਦੇ ਉੱਤੇ ਉਹ ਅੰਬਾਂ ਦੇ ਬਾਗ ਜਿਹੜੇ ਸੀ ਹਰੇ ਭਰੇ ਹੋ ਗਏ ਤੇ ਉਸਦੀ ਮਾਤਾ ਜਿਹੜੀ ਸੀ ਰੋ ਰੋ ਕੇ ਅੰਨੀ ਹੋ ਗਈ ਸੀ ਅਸ਼ਰਾ ਇੱਕੋ ਇੱਕ ਉਸਦਾ ਪੁੱਤਰ ਸੀ ਉਹ ਅੰਨੀ ਹੋ ਗਈ ਸੀ ਤੇ ਕਿਸੇ ਨੇ ਦੱਸਿਆ ਕਿ ਇੱਕ ਜੋਗੀ ਸਾਡੇ ਸ਼ਹਿਰ ਵਿੱਚ ਆਇਆ ਹੈ ਤੇ ਉਹ ਬਾਗ ਜਿਹੜਾ ਸੀ ਸੁੱਕਾ ਹਰਾ ਹੋ ਗਿਆ ਅਸ਼ਰਾ ਨੂੰ ਕਿਹਾ ਤੂੰ ਵੀ ਚੱਲ ਹੋ ਸਕਦਾ ਤੇਰੀਆਂ ਵੀ ਅੱਖਾਂ ਬਣ ਜਾਣ ਜੇ ਦਰਖਤ ਹਰੇ ਹੋ ਸਕਦੇ ਤੇ ਅੱਖਾਂ ਵੀ ਬਣ ਸਕਦੀਆਂ ਨੇ ਤੇ ਅੱਛਰਾਂ ਵੀ ਗਈ ਜਾ ਕੇ ਬਹਿ ਗਈ ਕੋਲ ਤੇ ਪੂਰਨ ਨੇ ਦੇਖਿਆ ਵੀ ਮੇਰੀ ਮਾਤਾ ਆਈ ਤੇ ਜਦੋਂ ਬੋਲਿਆ ਤੇ ਉਸ ਨੇ ਉਹਦੀ ਬੋਲੀ ਪਛਾਣ ਲਈ ਬੋਲੀ ਪਛਾਣ ਲਈ ਤੇ ਹੁਣ ਉਹ ਕਹਿੰਦੀ ਹੈ ਵੀ ਅੱਖਾਂ ਹੋਵਾਂ ਤੇ ਪੁੱਤ ਨੂੰ ਦੇਖ ਲੈਵਾਂ ਤੇ ਬੋਲੀ ਵੱਲੋਂ ਮੈਂ ਪੁੱਤ ਜਮਾਇਆ ਹੈ ਕਿ ਬੋਲੀ ਪੂਰਨ ਦੀ ਹੈ ਆਵਾਜ਼ ਜਿਹੜੀ ਉਹ ਪੂਰਨ ਦੀ ਹੈ ਤਾਂ ਮੇਰੀਆਂ ਅੱਖਾਂ ਨੇ ਕਿ ਜੇ ਮੈਂ ਪਛਾਣ ਲਵਾਂ ਉਹ ਜਾਤ ਸਾਧ ਜਿਹੜਾ ਹੈ ਉਹਦੇ ਵਿੱਚ ਸ਼ਕਤੀ ਸੀ ਉਹ ਦਰਖਤਾਂ ਨੂੰ ਵੀ ਉਸਨੇ ਹਰਾ ਕਰ ਦਿੱਤਾ ਇਸ ਵਾਸਤੇ ਮਹਾਰਾਜ ਚੌਥੀ ਪਾਤਸ਼ਾਹੀ ਜੋ ਕੁਛ ਬਾਣੀ 'ਚ ਫਰਮਾ ਰਹੇ ਠੀਕ ਫਰਮਾ ਰਹੇ ਹੈ ਕਿ ਜੇ ਤੂੰ ਸਾਧੂਆਂ ਦੀ ਸ਼ਰਨ ਵਿੱਚ ਆ ਜਾਏ ਤੇ ਹੋ ਸਕਦਾ ਤੂੰ ਹਰਾ ਹੋ ਜਾਏ ਕਿਉਂਕਿ ਉਹ ਤੈਨੂੰ ਕੋਈ ਦਵਾਈ ਦੇ ਦੇਣਗੇ ਤੈਨੂੰ ਤਰੀਕਾ ਦੱਸ ਦੇਣਗੇ ਤੇ ਉਸ ਤਰੀਕੇ ਨਾਲ ਕਿਉਂਕਿ ਹਰ ਬਿਮਾਰੀ ਦੀ ਦਵਾਈ ਹੈਗੀ ਹੈ ਸਾਡੇ ਖਾਣ ਵਿੱਚ ਹੀ ਫਰਕ ਹੈ ਦਵਾਈ ਹਰ ਇੱਕ ਬਿਮਾਰੀ ਦੀ ਹੈ ਬਾਹਰ ਜੇ ਡਾਕਟਰਾਂ ਨੇ ਦਵਾਈਆਂ ਬਣਾਈਆਂ ਤੇ ਅੰਦਰ ਵੀ ਦਵਾਈਆਂ ਹੈਗੀਆਂ ਹਰ ਇੱਕ ਬਿਮਾਰੀ ਦੀ ਦਵਾਈ ਹੈ ਸਿਰਫ ਸਾਡੇ ਵਰਤਨ ਵਿੱਚ ਫਰਕ ਹੈ ਪਰਮ ਸੁਖ ਬਾਯੋ ਬਸਤ ਕਹੀਏ ਮਿਲ ਸਾਧੂ ਸਾਂਗਰੀ ਜੇ ਤਾਤੇ ਬਿਲਮ ਪਲਟਿਲ ਨਾ ਕੀਜੇ ਜਾਏ ਸਾਧੂ ਚਰਨ ਲਗੀ ਜੇ